ਮਿੱਤਰੋ ਆ ਜਿਹੜੀ ਚੀਜ਼ ਹੈ ਨਾ ਇਹਦੀ ਲੋੜ ਆਪਾਂ ਨੂੰ ਕਦੇ ਵੀ ਪੈ ਸਕਦੀ ਆ। ਜਿਹੜੀ ਮੈਂ ਅੱਜ ਗੱਲ ਦੱਸਣ ਲੱਗਿਆ ਇਸ ਵੀਡੀਓ 'ਚ, ਮੇਰੇ ਕੋਲ ਸਵਿਫਟ ਆ ਤੇ ਸਵੇਰੇ ਮੈਂ ਨਿਕਲਣ ਲੱਗਿਆ ਸੀ ਕੋਈ ਕੰਮ ਵਾਸਤੇ ਆਪਣੇ ਪਿੰਡ ਨੂੰ। ਹੋਇਆ ਕਿ ਮੇਰੀ ਜਿਹੜੀ ਗੱਡੀ ਦੀ ਚਾਬੀਆਂ ਨੇ ਅਨਲੌਕ ਕਰਨਾ ਬੰਦ ਕਰਤਾ ਕਿਉਂਕਿ ਇਹਦੇ ਸੈੱਲ ਸ਼ਾਇਦ ਡਾਊਨ ਹੋ ਗਏ ਸੀਗੇ। ਤੇ ਜਦੋਂ ਮੈਂ ਗੱਡੀ 'ਚ ਚਾਬੀ ਲਾਉਂਦਾ ਸੀਗਾ ਤੇ ਸੈਂਟਰ ਲੌਕਿੰਗ ਉਹਨੇ ਰੌਲਾ ਪਾਤਾ। ਮੈਂ ਬੜਾ ਔਖਾ ਹੋਇਆ ਕਿਉਂਕਿ ਇਹ ਰੌਲਾ ਪਾਉਂਦੀ ਰਹੀ ਤੇ ਬੜੀ ਔਖੀ ਬੰਦ ਹੁੰਦੀ ਹੈ ਫਿਰ। ਤੇ ਅੱਜ ਮੈਂ ਤੁਹਾਨੂੰ ਦੱਸਦਾ ਉਹਦਾ ਤਰੀਕਾ, ਕਿਉਂਕਿ ਮੈਂ ਵੀ YouTube ਤੇ ਇੱਕ ਵੀਡੀਓ ਦੇਖੀ ਸੀਗੀ। ਉਹ ਬਾਈ ਦਾ ਜਿਹੜਾ ਚੈਨਲ ਆ ਉਹ ਮੈਂ ਜ਼ਰੂਰ ਮੈਂਸ਼ਨ ਕਰੂੰਗਾ। ਬੜੀ ਹੈਲਪ ਹੋਈ ਅੱਜ ਮੇਰੀ। ਹੋਇਆ ਕੀ ਸੀ ਮੈਂ ਤੁਹਾਨੂੰ ਦੱਸਦਾ। ਹੋਇਆ ਕੀ ਸੀ, ਜਦੋਂ ਮੈਂ ਇਹਦੀ ਚਾਬੀ ਲਾਉਂਦਾ ਸੀ ਇੱਦਾਂ ਤੇ ਅਨਲੌਕ ਕਰਦੇ ਸੀ ਤਾਂ ਇਹ ਰੌਲਾ ਪਾਉਣੀ ਸ਼ੁਰੂ ਕਰ ਦਿੰਦੀ ਸੀਗੀ। ਚਲੋ ਹੁਣ ਤਾਂ ਮੈਂ ਇਹਦਾ ਅਲਾਰਮ ਸੈੱਟ ਕੀਤਾ ਹੋਇਆ, ਬੰਦ ਕੀਤਾ ਹੋਇਆ। ਤੇ ਅੱਜ ਮੈਂ ਤੁਹਾਨੂੰ ਦੱਸਦਾ ਜੇ ਐਵੇਂ ਦੀ ਲੋੜ ਪੈ ਜਾਵੇ ਤਾਂ ਕਰਨਾ ਕਿੱਦਾਂ। ਉਹ ਕਰਨਾ ਕੀ, ਆਪਾਂ ਚਾਬੀ ਲਾਤੀ, ਫਿਰ ਅੱਗੇ ਕਰਨਾ ਚਾਬੀ ਨੂੰ 1 2, ਫਿਰ ਅਲਾਰਮ ਹੈ ਜਿਹੜਾ ਇੱਕ ਵਾਰ ਦੱਬਣਾ। ਆਪਾਂ ਆ ਜਿਹੜਾ ਅਲਾਰਮ ਲਿਖਿਆ ਹੁੰਦਾ ਇੱਕ ਵਾਰ ਦੱਬਣਾ, ਫਿਰ ਚਾਬੀ ਆਪਾਂ ਕੀ ਕਰਨੀ ਬੰਦ ਕਰਨੀ, ਫਿਰ ਦੁਬਾਰਾ ਕਰਕੇ ਫਿਰ ਅਲਾਰਮ ਇੱਕ ਵਾਰ ਦੱਬਣਾ। ਇੱਦਾਂ ਹੀ ਆਪਾਂ 6 ਵਾਰ ਕਰਨਾ। 6 ਵਾਰ ਜਦੋਂ ਆਪਾਂ ਕਰ ਲਿਆ, ਉਹ ਜਿਹੜੀ ਆਪਣੀ ਸੈਂਟਰ ਲੌਕਿੰਗ ਦੀ ਆਵਾਜ਼ ਆਉਂਦੀ ਹੈ ਉਹ ਆਪਣੇ ਆਪ ਬੰਦ ਹੋ ਜੂਗੀ। ਤੇ ਦੁਬਾਰਾ ਜਦੋਂ ਰੀਸਟਾਰਟ ਕਰਨੀ ਆ ਫਿਰ ਇੱਦਾਂ ਹੀ ਹੋ ਜੂਗੀ। ਹੁਣ ਤਾਂ ਚਲੋ ਮੈਂ ਸੈੱਲ ਪਵਾ ਲਿਆ ਚਾਬੀ 'ਚ। ਤੇ ਜੇ ਆਪਾਂ ਨੂੰ ਐਵੇਂ ਦੀ ਪ੍ਰੋਬਲਮ ਆਉਂਦੀ ਆ ਤੇ ਆਪਾਂ ਇਹ ਕਰ ਸਕਦੇ ਆ। ਤੇ ਮੇਰੀ ਅੱਜ ਵਾਕਈ ਬੜੀ ਹੈਲਪ ਹੋਈ ਆ ਜੇ ਉਹ ਚੈਨਲ ਤੇ ਉਹ ਵੀਡੀਓ ਬੰਦੇ ਨੇ ਨਾ ਪਾਈ ਹੁੰਦੀ। ਚੈਨਲ ਦਾ ਨਾਮ ਹੈ ਜੀ ਵੈਗਨ ਓਕਟੇਨ। ਮੈਂ ਤੁਹਾਨੂੰ ਸਕਰੀਨਸ਼ਾਟ ਵੀ ਇਹ 'ਚ ਪਾ ਕੇ ਦਿੰਨਾ। ਤਾਂ ਮੈਂ ਤਾਂ ਨਾਲ ਦੀ ਨਾਲ ਉਹ ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਵੀਡੀਓ ਲਾਈਕ ਕੀਤੀ ਕਿ ਬੜੀ ਹੈਲਪ ਹੋਈ ਮੇਰੀ ਅੱਜ ਇਸ ਟਾਈਮ ਤੇ, ਕਿਉਂਕਿ ਸੰਡੇ ਦਾ ਦਿਨ ਆ, ਕੋਈ ਮਕੈਨਿਕ ਮਿਲਣਾ ਨਹੀਂ ਸੀਗਾ, ਨਾ ਕਿਸੇ ਨੇ ਦੱਸਣਾ ਸੀਗਾ। ਤੇ ਵਾਕਈ ਇਹ ਚੈਨਲ ਨੂੰ ਮੈਂ ਸਬਸਕ੍ਰਾਈਬ ਕੀਤਾ। ਹੋ ਸਕੇ ਤਾਂ ਤੁਸੀਂ ਵੀ ਕਰ ਲਿਓ ਤੇ ਮੇਰੇ ਨੂੰ ਵੀ ਕਰ ਦਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ।